श्री वाहे गुरु जी, श्री वाहे गुरु जी, ਸੱਖਣਾ ਏ ਕਿਰਪਾ ਵਸੀਲਾ ਬਖਸ਼ੇ ਲਾਵੇ ਤੂੰ ਰੁਜ਼ੇ।
حضر صاحب صحابہ شاہ مقدس شاہ خوبہ والی کل عالم مجسمہ صفت و سمات موجودہ کرامات رازق رحیم صاحب الدماغ غریب نواز سچے پاتشاہ ستگرو شری گرو گرنتھ صاحب جی کی پاون پوتر حضوری چکتر ہوئی گرو روپ سات سنگت فتح عرض ہے پروان کرو گے گج کے آخو واہگرو جی کا خالصہ واہگرو جی کی فتح سب گرسکھان نو بدائیاں سہوتہ پروار نو بدائیاں بیر بلکار سنگھ جی ویر سکندر سنگھ جی نمے بنائے مکان دا ادھگاٹن کر رہے نے مکان تے سنگھاں کول اگے بھی بڑے پرونجی شوق ہوندا ہے ہور ودھیا بن جائے تے تے لوکاں دے مکاناں نو شنگاردے نے پھر اپنا کیوں نہ سونا بناؤندے مہاراج نے بہت سوہنیاں داتاں دتیاں نے راتیں بھی اتھے ٹھاڈی دربار سجیا جیڑی سنگت رات آئی وہ جاندی ہے کہ کتنا مینہ ور رہا سی تے اندر دیوان کس طرح سنگت پیار نال بیٹھی رہی 9-10 بجے تک ہن بھی امرت ویلے بھوگ تو بعد کیرتن پھر ٹھاڈی وارا لڑکیاں دا جتھا آپ دے اگے پیش کر کے گیا ہے خالصہ جی نے بینتی کیتی ہے کہ ٹھاڈی وار اصل وچ جدوں تک ٹھاڈی وار نہیں نہ گاؤں جن مرضی گیت گائی جائے ادوں تک گل بنتی نہیں بہت کچھ ہوندا ہے بڑیاں کلیاں بینتاں جوڑے بہت کچھ ہے ٹھاڈی کلا دے وچ سیتل صاحب عام ایک گل کیا کردے سی ٹھاڈی کلا دے پتاواں کہ آن والے سمے دے وچ ٹھڈ سرنگیاں ہون گیاں ٹھاڈی بھی ہون گے پر ٹھاڈی کلا جیڑی ہے مر جائے گی اس لیے اپنا اس ٹھاڈی کلا نو زندہ رکھنا ہے وار ضرور پیش کریں گے انہوں نے آخیا اودھم سنگھ میرا وشا تھوڑا جا ڈفرنٹ ہے میں اپنے وشے کے نام ریلیٹڈ وار ہی تاری سیوا پیش کراں گا 27 اکتوبر 1670 کشمیر دا علاقہ ہندوستان دا سورگ برفاں نال لدیاں پہاڑیاں خوبصورت درخت سمجھ لو ایک سیمے کینیڈا ورگی دھرتی اتھے ایک چھوٹا جہا پنڈ پونچھ رجاری دے علاقے چ رام دیو بھارتواج راجپوت دے گھر لڑکا پیدا ہویا ماپیاں نے بہت خوشیاں منائیاں پتی گنڈ پویس انسار بچے دا نام رکھیا لچمن دیو ہندوستان دی سنسکرتی دے بزرگ یہ کوئی سکھ پروار نہیں سی بچہ تھوڑا جا وڈا ہویا تھوڑی ودیا پنڈ وچ حاصل کیتی راجپوتاں دا لڑکا سی شکار نہ کھیڈدا تے ہور کی کردا گھوڑے تے کاٹھی پائی جنگل وچ گیا اپنے پتھے تو کہ تیر کٹے آسے دیا نشانہ تیر جا کے ایک مسئول جانور ہرنی دے بچا شکاری نے اپنے صبح موزب اپنا کھنجر کٹ کے گھوڑے تو اتر کے اس ہرنی دا پیڑ جا کیتا اتفاقن وہ ہرنی گربھتی سی جدو اس ہرنی دے پیٹ نو چیریا گیا وہ دے وچوں دو معصوم بچے نکلے جڑے اپنی ماں دے نال ہی تڑپ تڑپ کے پران دے رہے سی پاگاں والے اج مدرز ڈے بھی منا رہے نے دنیا دے لوگ کہہ دیاں بھی تہانوں مبارک خالصے دی ماتا ماتا صاحب دیوا نو بھی اج اپاں نے یاد کرنا 1904 دے وچ اینا میریا نام دی عورت دی موت ہوئی ورجینیا سٹیٹ امریکہ چ اس دی لڑکی نے اپنی ماں نو سمرپت کرو کہ 1905 وچ اودی یاد منائی تے دنیا وچ پھر مدرس ڈے مناون دا ایک رواج چل گیا 1914 دے وچ امریکہ چ اینو قانونی مانتا ملی قومی پتر تے ماما دا دن منایا جاندا پوجن جوگ نے ماما جنہاں نے رب نو بھی اپنی گودی چ پا کے لوریاں دتیاں نے تے سورمیاں نو جنم دتا ہے جننی جنم سمیت مارے گئے شکاری منڈے دا من کم اٹھیا انہیں تلوار رکھ کے تیر توڑ کے کھنجر سٹ کے ندی چ قسم کھا دی اج تو بعد میں کسی دی ہتیا نہیں کراں گا کسی جیو نو نہیں ستاواں گا کیونکہ جیو رب دے ساجے نے بلہاری قدرت وسیا تیرا انت نہ جائی لکھیا چھڑ دتا سدا لئی کشمیر نو ماں باپ نو متھا ٹیک دتا تریا ایتھوں اے پہنچیا پہلا قصور رام تھمن دے ڈیرے لاہور دے ضلعے اندر ایتھے ایک جوگی نو ملیا جس جوگی دا نام سی جانکی داس اودے کول ردھیاں سدھیاں ندھیاں کراماتاں جنتر منتر تانتر تاگے تویز ٹوڑے تانترک مت وچ پروینتا حاصل کیتی
ਇੱਥੋਂ ਗਿਆ ਉੱਤਰ ਪ੍ਰਦੇਸ਼, ਫਿਰ ਗਿਆ ਮੱਧ ਪ੍ਰਦੇਸ਼, ਜੋਗੀ ਅਕੜ ਨਾਥ ਨਾਲ ਹੋਇਆ ਸੁਮੇਲ। ਤੰਤਰਿਕ ਮਤ ਵਿੱਚ ਹੋਰ ਪ੍ਰਵੀਨਤਾ ਲਈ, ਪਿੰਡੇ ਤੇ ਸਵਾਹ ਮਾਣ ਲਈ, ਗੇਰੇ ਰੰਗੇ ਕੱਪੜੇ ਪਾ ਲਏ, ਕੇਸਾਂ ਦੀਆਂ ਜਟਾਵਾਂ ਬਣਾ ਲਈਆਂ। ਹਰ ਇੱਕ ਦਿਨ ਤੁਰਿਆ ਗੋਦਾਵਰੀ ਦੇ ਕੰਢੇ ਕੰਢੇ ਨਾਸਕੇ ਜ਼ਿਲ੍ਹੇ ਵਿੱਚ ਹੁੰਦਾ ਨਾਦੇੜ ਦੀ ਧਰਤੀ ਤੇ ਪਹੁੰਚ ਗਿਆ। ਨਾਦੇੜ ਪਹੁੰਚ ਕੇ ਇੱਕ ਸ਼ਾਨਦਾਰ ਡੇਰਾ ਬਣਾਇਆ, ਜਾਲੇ ਦੁਆਲੇ ਬਹੁਤ ਵਧੀਆ ਦਰਖਤ ਲਾਏ, ਫੁੱਲ ਬੂਟੇ ਲਾਏ, ਤੇ ਡੇਰੇ ਦੇ ਅੰਦਰ ਦੇਵੀ ਦੇਵਤਿਆਂ ਦੇ ਕੈਲੰਡਰ ਤਸਵੀਰਾਂ ਲਾਈਆਂ। ਇਹਨੇ ਧੂਫ ਦਿਖਾਉਣ ਲਈ ਹਮਲ ਕੁੰਡ ਦਾ ਆਗਾਜ਼ ਕੀਤਾ, ਤੇ ਡੇਰੇ ਦੇ ਅੰਦਰ ਇੱਕ ਐਸਾ ਕਮਰਾ ਬਣਾਇਆ ਜਿਸ ਕਮਰੇ ਚ ਇੱਕ ਨੁਆਰੀ ਭੰਗ ਡਾਇਆ ਮਖਮਲ ਦੀ ਸੇਜ, ਉਹਦੇ ਉੱਤੇ ਕਿਸੇ ਮਹਾਂਪੁਰਸ਼ ਨੂੰ ਬਹਾਰਦਾ। ਫਿਰ ਤੰਤਰਿਕ ਮਾਤਰਾ ਮਹਾਂਪੁਰਸ਼ ਨੂੰ ਮੰਜੇ ਤੋਂ ਥੱਲੇ ਦੇਖ ਕੇ, ਸੰਤ ਹੋਣੀ ਮੰਜੇ ਤੋਂ ਥੱਲੇ, ਤੇ ਬਾਬਾ ਜੀ ਉੱਤੇ ਖੜੇ ਤਾੜੀਆਂ ਮਾਰ ਕੇ ਹੱਸਦੇ। ਸ਼ਿਕਾਰੀ ਸੁਭਾਅ ਨਾ ਬਦਲਿਆ, ਸਾਲ ਬਣ ਗਿਆ, ਪਰ ਆਦਤਾਂ ਚੇਂਜ ਨਾ ਹੋਈਆਂ। ਵਾਰਸ਼ਾਹ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਆਂ ਪੋਰੀਆਂ ਪੋਰੀਆਂ ਜੀ, ਸੁਭਾਅ ਨਹੀਂ ਬਦਲ ਸਕਿਆ ਕਿ ਜਾਨਵਰਾਂ ਦਾ ਸ਼ਿਕਾਰ ਕਰਦਾ ਸੀ, ਹੁਣ ਬੰਦਿਆਂ ਦਾ ਸ਼ਿਕਾਰ ਕਰਨ ਤੁਰ ਪਏ। ਮੇਰੇ ਕਲਗੀ ਵਾਲੇ ਮਾਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਹੁੰਚੇ ਨੇ ਦੱਖਣ ਦਾਦੂ ਦੁਆਰੇ ਦੀ ਧਰਤੀ ਉੱਤੇ। ਮਹੰਤ ਜੈਤ ਰਾਮ ਕੋਲੋਂ ਤੁਰ ਲੱਗੇ, ਸੱਚੇ ਪਾਤਸ਼ਾਹ ਨਦੇੜ ਚੱਲੇ ਹੋ, ਭੁੱਲ ਕੇ ਵੀ ਨਦੇੜ ਨਾ ਜਾਇਓ, ਉੱਥੇ ਬੜਾ ਹੰਕਾਰ ਸਾਧ ਰਹਿੰਦਾ ਜਿਹੜਾ ਮੰਜੇ ਤੇ ਬਹਾ ਕੇ ਮਹਾਂਪੁਰਸ਼ਾਂ ਦੀ ਖਿੱਲੀ ਉਡਾਉਂਦਾ, ਬੜਾ ਵਿਗੜਿਆ ਹੋਇਆ ਸਾਧ, ਉਹਦੇ ਚੱਕੜੇ ਬੜੇ ਵਿਗੜੇ ਨੇ, ਉੱਧਰ ਮੁੱਖ ਨਾ ਕਰਨਾ, ਕਿਸੇ ਹੋਰ ਪਾਸੇ ਚਲੇ ਜਾਣ। ਮਹਾਰਾਜ ਕਹਿੰਦੇ ਜੇ ਇਹ ਗੱਲ ਹੈ ਫਿਰ ਅਸੀਂ ਜ਼ਰੂਰ ਨਾਦੇੜ ਸਾਹਿਬ ਜਾਵਾਂਗੇ। ਸੱਚੇ ਪਾਤਸ਼ਾਹ ਬਹਾਦਰ ਸ਼ਾਹ ਦੇ ਨਾਲ ਪਹੁੰਚੇ ਨਾਦੇੜ ਦੀ ਧਰਤੀ ਉੱਤੇ, ਲੰਘੇ ਸਿੱਧੇ ਡੇਰੇ ਦੇ ਅੰਦਰ, ਕਿਸੇ ਨੂੰ ਨਾ ਪੁੱਛਿਆ, ਕਿਸੇ ਨੂੰ ਨਾ ਲਈ ਆ ਗਿਆ, ਬੈਠ ਕੇ ਨੁਆਰੀ ਪਲੰਘ ਦੇ ਉੱਤੇ ਜਾ ਕੇ, ਪਲੰਘ ਦੇ ਚੌਵਾਂ ਪਾਵਿਆਂ ਤੇ ਕੱਢ ਕੇ ਰੱਖੇ ਚਾਰ ਤੀਰ, ਫਿਰ ਪੜਿਆ ਮੂਲ ਮੰਤਰ, ਫਿਰ ਕੀਤੀ ਅਰਦਾਸ, ਦੇਹੇ ਸ਼ਿਵਾ ਵਰ ਲੋਹੇ ਇਹ ਹੈ, ਸ਼ੁਭ ਕਰਮ ਤੇ ਕਬੂ ਨਾ ਕਰੋ, ਨਾ ਕਰੋ ਵਰ ਸੁਣ ਜੋ ਜਾਏ ਲੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਇੱਕ ਸਿੰਘ ਆ ਕੇ ਕਹਿਣ ਲੱਗਾ, ਮਹਾਰਾਜ ਅੱਜ ਮੱਸਿਆ ਦਾ ਦਿਨ ਹੈ, ਡੇਰੇ ਚ ਲੰਗਰ ਵੀ ਮਸਤਾਨਾ ਹੈ, ਜਿੱਥੇ ਲੰਗਰ ਨਹੀਂ ਉੱਥੇ ਤੇ ਖਾਲਸਾ ਰਹਿ ਹੀ ਨਹੀਂ ਸਕਦਾ, ਇੱਥੇ ਊਧਮ ਸਿੰਘ ਨੇ ਰਾਤ ਵੀ ਲੰਗਰ ਏਦਾਂ ਹੀ ਲਾਇਆ ਸੀ ਜਿਵੇਂ ਅੱਜ ਚੱਲਦਾ, ਖਾਲਸੇ ਦੇ ਉੱਤੇ ਕਿਰਪਾ ਹੀ ਮਹਾਰਾਜ ਦੀ ਲੰਗਰ ਨਾਲ ਹੁੰਦੀ। ਸੱਚੇ ਪਾਤਸ਼ਾਹ ਜੇ ਇਹਨਾਂ ਨੇ ਲੰਗਰ ਤਿਆਰ ਨਹੀਂ ਕਰਨਾ ਕਿਉਂਕਿ ਮੱਸਿਆ ਵਾਲੇ ਦਿਨ ਵਰਤ ਰੱਖਦੇ। ਸੱਚੇ ਪਾਤਸ਼ਾਹ ਨੇ ਕਿਹਾ, ਖਾਲਸੇ ਨੂੰ ਕੋਈ ਪਰਵ ਨਹੀਂ, ਕੋਈ ਪਰਵ ਨਹੀਂ, ਕਰੋ ਲੰਗਰ ਤਿਆਰ। ਮਹਾਰਾਜ ਇੱਥੇ ਤੇ ਦਾਲਾਂ ਵੀ ਨਜ਼ਰ ਨਹੀਂ ਆਉਂਦੀਆਂ। ਸੱਚੇ ਪਾਤਸ਼ਾਹ ਕਹਿਣ ਲੱਗਿਆ, ਜੇ ਦਾਲਾਂ ਦੀ ਕੀ ਲੋੜ ਹੈ, ਉਹ ਵੇਖੋ ਬੱਕਰੇ ਫਿਰਦੇ ਨੇ, ਝਟਕਾ ਦਿਓ ਬੱਕਰੇ, ਬਈ ਸਿੰਘਾਂ ਨੇ ਚੁੱਕੀਆਂ ਤਲਵਾਰਾਂ, ਝਟਕਾ ਹੋਏ ਬੱਕਰੇ, ਵੱਡੇ ਵੱਡੇ ਕਰਾਹਿਆਂ ਵਿੱਚ ਧਲੇ ਬੱਕਰੇ, ਖੂਨ ਨਾਲ ਡੇਰਾ ਹੋ ਗਿਆ ਲਹੂ ਲੁਹਾਣ। ਇੱਕ ਚੇਲਾ ਦੌੜਿਆ, ਉਹ ਗੋਦਾਵਰੀ ਦੇ ਕੰਢੇ ਮਨ ਜੋੜ ਕੇ ਬੈਠੇ ਮਾਧੋ ਦਾਸ ਦੇ ਕੰਨਾਂ ਵਿੱਚ, ਕਹਿੰਦੇ ਲੁੱਟੇ ਗਏ ਮਹੰਤ ਜੀ, ਮਾਰੇ ਗਏ, ਤੇਰੇ ਡੇਰੇ 'ਚ ਕਰਾਮਾਤੀ ਪੀਰ ਆਇਆ, ਜਿਹੜੇ ਨੇਤਰ ਦੰਦ ਵਰਦੇ ਨੇ, ਜਿਹੜੇ ਸੀਸ ਦੇ ਦਸਤਾਰ ਤੇ ਡਲਕਾ ਮਾਰਦੀ ਕਰ ਗਈ, ਖੁੱਲਾ ਚੋਗਾ, ਉਹ ਟੁੱਟਵੀਂ ਪਜਾਮੀ, ਉਹਦੀ ਤਿੱਲੇਦਾਰ ਜੁੱਤੀ, ਉੱਥੇ ਇੱਕ ਦੂਜੇ ਨੂੰ ਖਾਲਸਾ ਜੀ ਕਹਿ ਕੇ ਲਾਜਾ ਮਾਰਦੇ ਨੇ, ਅੱਖਾਂ ਨਾਲ ਤੱਕ ਕੇ ਵੇਖਦੇ ਸਹੀ, ਤੇਰਾ ਡੇਰਾ ਬੱਕਰੇ ਵੱਢ ਵੱਢ ਕੇ ਕਰ ਦਿੱਤਾ ਭ੍ਰਸ਼ਟ। ਸਾਧ ਆਇਆ ਗੁੱਸੇ 'ਚ, ਸਾਧਾਂ ਦਾ ਗੁੱਸਾ ਬਹੁਤ ਡਾਡਾ ਹੁੰਦਾ ਜਿਹਨਾਂ ਵੇਖਿਆ, ਆਮ ਲੋਕਾਂ ਨੂੰ ਬਹੁਤ ਡਰਾਉਂਦੇ, ਪਰ ਜਿਹੜੇ ਰੱਬ ਦੇ ਪਿਆਰੇ ਉਹ ਸਾਧਾਂ ਕੋਲੋਂ ਨਹੀਂ ਡਰਦੇ, ਉਹ ਕੇਵਲ ਪਰਮੇਸ਼ਰ ਕੋਲੋਂ ਡਰਦੇ। ਇਹ ਨਕਲੀ ਸਾਧ ਪਖੰਡੀ ਮਾਧੋ ਦਾਸ ਦੌੜਿਆ ਡੇਰੇ ਵੱਲ ਨੂੰ, ਅੱਗੇ ਜਾਦੂ ਮੰਤਰ ਧਾਗੇ ਤੂੰ ਹਟਾ ਨਾਲ ਪੜ੍ਹ ਕੇ ਮੰਤਰ ਸੰਤ ਨੂੰ ਠਿੱਕੇ ਗੇਕਦਾ ਸੀ, ਅੱਜ ਪੂਰਾ ਜ਼ੋਰ ਲਾ ਥੱਲਿਆ, ਜਿੱਥੇ ਸੂਰਜ ਹੋਵੇ ਉੱਥੇ ਦੀਵੇ ਦੀ ਕੀ ਪੇਸ਼ ਜਾਣੀ ਸੀ। ਜਦੋਂ ਮਹਾਰਾਜ ਨੂੰ ਮੰਜੇ ਤੋਂ ਥੱਲੇ ਨਾ ਦੇਖ ਸਕਿਆ, ਭੱਜ ਕੇ ਜਾ ਕੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਪੈ ਗਿਆ, ਕਹਿਣ ਲੱਗਾ, ਹਜ਼ੂਰ ਮਾਫ ਕਰੋ, ਗੁਨਾਹ ਹੋ ਗਿਆ, ਮਾਫ ਕਰੋ, ਮੈਂ ਤੁਹਾਡਾ ਹੀ ਬੰਦਾ ਹਾਂ। ਸੱਚੇ ਪਾਤਸ਼ਾਹ ਕਹਿਣ ਲੱਗੇ, ਉਹ ਕੈਸੀ ਗੱਲ ਹੈ, ਨਾਲੇ ਜਾਦੂ ਮੰਤਰ ਸਾਡੇ ਤੇ ਚਲਾਉਣਾ ਹੈ ਤੇ ਨਾਲੇ ਕਹਿੰਦਾ ਸਾਡਾ ਬੰਦਾ ਹੈ। ਇੱਥੇ ਕੈਨੇਡਾ ਵਿੱਚ ਵੀ ਕਿਤੇ ਕਿਤੇ ਲੋਕ ਦਾਲ ਖਲਾਰ ਦਿੰਦੇ ਨੇ ਚੌਂਕਾਂ ਦੇ ਵਿੱਚ, ਆ ਤੇ ਗਏ ਹਾਂ ਪੜ੍ਹੇ ਲਿਖੇ ਮੁਲਕਾਂ 'ਚ, ਪਰ ਮੈਂ ਕੈਲਗਰੀ ਵੇਖਿਆ ਕਿ ਦਸ਼ਮੇਸ਼ ਦਰਬਾਰ ਸਾਹਿਬ ਨੂੰ ਰੋਡ ਆਉਂਦੀ 130, ਉਹਦੇ ਵਿੱਚ ਵੀ ਵੇਖਿਆ ਇੱਕ ਖੂੰਜੇ ਦਾਲ ਦੀ ਖਿਲਰੀ ਪਈ, ਵੇਖੋ ਇੱਥੇ ਵੀ ਕਿੰਨਾ ਵਹਿਮ ਤੇ ਕਿੱਥੇ ਭਰਮ। ਏਡੇ ਅਡਵਾਂਸ ਮੁਲਕਾਂ 'ਚ ਆ ਗਏ, 24 ਘੰਟੇ ਕੀਰਤਨ ਸੁਣਦੇ, ਕਥਾ ਸੁਣਦੇ, ਪਰ ਸ਼ਗਨ ਅਪ ਸ਼ਗਨ ਤਿਸ ਕੋ ਲਗਾ ਹੈ ਜਿਸ ਜੀਤ ਨਾ ਆਵੇ। ਇਹ ਦਾਲਾਂ ਉਹਨੂੰ ਡਰਾਉਂਦੀਆਂ ਨੇ ਜਿਹਦੇ ਹਿਰਦੇ 'ਚ ਪਰਮੇਸ਼ਰ ਨਹੀਂ, ਜਿਨ ਕੇ ਰਾਮ ਦੱਸੈ ਮਨ ਮਾਹੇ, ਨਾ ਮਰੇ ਨਾ ਥਾਕੇ ਜਾਏ। ਉਹਨਾਂ ਨੂੰ ਇਹ ਪੰਡਿਤ ਅਮਰ ਵਰਗੇ ਕੁਝ ਨਹੀਂ ਕਹਿੰਦੇ, ਪਖੰਡੀਆਂ ਨੂੰ ਡਰਾਉਂਦੇ ਜਿਹੜੇ ਇਹਨਾਂ ਦੇ ਗੋਡੇ ਜਾ ਘੁੱਟਦੇ ਜਾਂ ਗੱਲ ਇਹਨਾਂ ਤੇ ਖਰਚ ਕਰਦੇ ਟੱਕਰ ਪਿਆਰ ਦੇ ਨਾਲ। ਕਲਗੀ ਧਰ ਪਿਤਾ ਕਹਿਣ ਲੱਗੇ, ਨਾਲੇ ਜਾਦੂ ਟੂਣੇ ਸਾਡੇ ਦੇ ਪੜਦਾ, ਨਾਲੇ ਕਿੰਨਾ ਬੰਦਾ। ਹਾਂ ਮਹਾਰਾਜ, ਮੈਂ ਤੁਹਾਨੂੰ ਪਹਿਚਾਣ ਵਿੱਚ ਗਲਤੀ ਕੀਤੀ, ਮੈਂ ਤੁਹਾਡਾ ਹੀ ਬੰਦਾ ਹਾਂ, ਪਰ ਮਹਾਰਾਜ ਇੱਕ ਮੇਰਾ ਭੁਲੇਖਾ ਦੂਰ ਕਰਿਓ, ਮੈਂ ਹਾਂ ਇੱਕ ਵੈਸ਼ਨੂ ਸਾਧ, ਪਰ ਲੁੱਟਿਆ ਗਿਆ ਤੁਹਾਡੇ ਵਰਗੇ ਬੰਦੇ ਦੇ ਹੱਥੋਂ, ਤੁਸੀਂ ਮੇਰੇ ਡੇਰੇ ਵਿੱਚ ਬੱਕਰੇ ਝਟਕਾ ਕੇ ਬੜਾ ਮਾੜਾ ਕੰਮ ਕੀਤਾ।
ਸੱਚੇ ਪਾਤਸ਼ਾਹ ਕਹਿਣ ਲੱਗੇ ਕੀ ਮਾੜਾ ਕੰਮ ਹੋਇਆ? ਕਹਿਣ ਲੱਗਾ ਮਹਾਰਾਜ ਮੈਂ ਵੈਸ਼ਨੋ ਹਾਂ, ਜੀਵ ਹੱਤਿਆ ਤੋਂ ਪਰਹੇਜ਼ ਕਰਦਾ ਹਾਂ, ਕਦੇ ਮੁੜ ਕੇ ਕਿਸੇ ਜੀਵ ਨੂੰ ਨਹੀਂ ਦਿਖਾਇਆ, ਮੇਰਾ ਧਰਮ ਹੋ ਗਿਆ ਭ੍ਰਸ਼ਟ, ਮੇਰੇ ਡੇਰੇ ਤੁਸਾਂ ਝੜਕਾ ਦਿੱਤੇ ਬੱਕਰੇ ਡੇਰਾ ਕਰ ਦਿੱਤਾ ਲਹੂ ਲਹਾ। ਮਹਾਰਾਜ ਕਹਿੰਦੇ ਖੂਨ ਤੇ ਡੁੱਲਾ ਉਹ ਗੁੱਠ ਵਿੱਚ, ਤੇਰਾ ਡੇਰਾ ਕਿਵੇਂ ਭ੍ਰਸ਼ਟ ਹੋ ਗਿਆ? ਕਹਿਣ ਲੱਗਾ ਸੱਜੇ ਪਾਤਸ਼ਾਹ ਭਾਵੇਂ ਇੱਕ ਗੁੱਠ 'ਚ ਖੂਨ ਡੁੱਲੇ ਡੇਰਾ ਤੇ ਭ੍ਰਸ਼ਟ ਹੋਈ ਜਾਂਦਾ। ਸੱਜੇ ਪਾਤਸ਼ਾਹ ਕਹਿਣ ਲੱਗੇ ਸੋਚਿਆ ਕਦੇ ਕੁਝ? ਜਿਸ ਹਿੰਦੁਸਤਾਨ 'ਚ ਤੂੰ ਵੱਸਦਾ ਹੈ ਨਾ, ਉੱਥੇ ਪੈਰ ਪੈਰ ਤੇ ਸੱਚ ਨੂੰ ਫਾਂਸੀ ਤੇ ਟੰਗਿਆ ਜਾਂਦਾ, ਬੇਦੋਸ਼ਿਆਂ ਨੂੰ ਕੋਹ ਕੋਹ ਕੇ ਮਾਰਿਆ ਜਾਂਦਾ। ਹੱਸ ਕੇ ਸੱਚਿਆ ਸਤਿਗੁਰਾਂ ਨੇ ਜਿੱਥੇ ਚਮਕੌਰ ਦੀ ਗੜੀ ਚ ਮੈਂ ਆਪਣੇ ਪੁੱਤਰਾਂ ਦੀਆਂ ਲਾਸ਼ਾਂ ਨੂੰ ਉਤਾਰ ਕੇ ਲੰਘ ਕੇ ਆਇਆ, ਉਹਨਾਂ ਸ਼ਹੀਦਾਂ ਦੇ ਲਹੂ ਦਾ ਕੋਈ ਛਿੱਟਾ ਤੇਰੇ ਜਦੇ ਤੱਕ ਨਹੀਂ ਉਪੜਿਆ, ਇਹਨਾਂ ਬੱਕਰੀਆਂ ਦੇ ਖੂਨ ਨਾਲ ਤੇਰਾ ਡੇਰਾ ਜੇ ਅਪਵਿੱਤਰ ਹੋ ਸਕਦਾ ਹੈ, ਤੇ ਜੇ ਸ਼ਹੀਦਾਂ ਦੇ ਖੂਨ ਦਾ ਕੋਈ ਛਿੱਟਾ ਤੇਰੇ ਡੇਰੇ ਤੱਕ ਪਹੁੰਚ ਜਾਂਦਾ, ਯਕੀਨਨ ਤੇਰਾ ਡੇਰਾ ਗਰਕ ਹੋ ਗਿਆ ਜਾਂਦਾ। ਮਹਾਰਾਜ ਭੁੱਲ ਗਿਆ ਸਾਂ, ਮਾਫ ਕਰੋ। ਅੱਗੇ ਸੁਣ ਚਲੋ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ, ਮਹਾਰਾਜ ਅੱਗੇ ਵੀ ਮਾਰਗ ਪਾਓ। ਸੱਚੇ ਪਾਤਸ਼ਾਹ ਕਹਿੰਦੇ ਹੋ ਜਾ ਤਿਆਰ, ਸਿੰਘਾਂ ਨੂੰ ਆਖਿਆ ਲਿਆਓ ਗੋਦਾਵਰੀ ਤੋਂ ਜਲ, ਚੱਲ ਲਿਆ ਕੇ ਕਰੋ ਅੰਮ੍ਰਿਤ ਤਿਆਰ, ਇਹਨੂੰ ਬਣਾਈਏ ਸੰਤ ਤੋਂ ਸਿਪਾਹੀ। ਕਰਗੀ ਤੋਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਧੋ ਦਾਸ ਬਰਾਗੀ ਨੂੰ ਬਾਬਾ ਬੰਦਾ ਸਿੰਘ ਬਹਾਦਰ ਬਣਾਉਣ ਤੋਂ ਪਹਿਲਾਂ ਇੱਕ ਲੰਬਾ ਸਫ਼ਰ ਤੈਅ ਕਰਨ ਲੱਗੇ। ਬੈਠ ਕੇ ਰੋਟੀ ਖਾ ਲੈਂਦੇ ਹਨ, ਪਰ ਤੁਹਾਨੂੰ ਸਮਾਂ ਨਹੀਂ ਲੱਗਦਾ, ਤੁਹਾਡੇ ਕੰਮ ਹੀ ਇੱਦਾਂ ਦੇ ਨੇ
ਤੁਹਾਡਾ ਆਉਣਾ ਜਾਣਾ ਵੱਖੋ ਵੱਖਰਾ ਤੇ ਇਕੱਠਿਆਂ ਬੈਠ ਕੇ ਜਾਂ ਪਹਿਲਾਂ ਜਾਂ ਪਿੱਛੋਂ ਰੋਟੀ ਖਾਣ ਦਾ ਮਤਲਬ ਹੀ ਕੋਈ ਰਹਿ ਜਾਂਦਾ। ਇਹ ਲਾਈਨ ਇੱਥੇ ਆ ਕੇ ਫੇਲ ਹੋ ਗਈ, ਪਰ ਕਿਸੇ ਸ਼ਹਿਰ ਦਾ ਉੱਥੇ ਵੀ ਸੁੰਦਰ ਵਿਚਾਰ ਹੈ, ਤੁਸੀਂ ਵੀ ਉੱਥੋਂ ਹੀ ਆਏ ਹੋ। ਖਾਣਾ ਪਤੀ ਦੇ ਖਾਣ ਤੋਂ ਖਾਏ ਪਹਿਲਾਂ ਸੁਹਾਗ ਬੰਤੀ ਉਹ ਹੁੰਦੀ ਨਾਲ ਹੀ ਨਹੀਂ ਜਿਹਦੇ ਪਿੰਡ ਸ਼ਰਾਰਤਾਂ ਕਰਨ ਰੁੱਚੇ। ਕਹਿੰਦੇ ਕਾਲੇ ਕੱਛਿਆਂ ਵਾਲੇ ਆ ਗਏ, ਉਹ ਕਿੱਥੋਂ ਆਉਂਦੇ ਸੀ? ਆਪੇ ਭੇਜਦੇ ਸੀ। ਜਿਹਦੇ ਪਿੰਡ ਸ਼ਰਾਰਤਾਂ ਕਰਨ ਰੁੱਚੇ ਨੇਕ ਨੀਅਤ ਤੋਂ ਨੰਬਰਦਾਰ ਹੀ ਨਹੀਂ ਉਸ ਦੇਸ਼ ਤਰੱਕੀ ਤੇ ਜਾਵਣਾ ਕੀ ਜਿੱਥੇ ਮਾੜੇ ਦੀ ਲੈਂਦਾ ਕੋਈ ਸਾਰ ਹੀ ਨਹੀਂ, ਜਿੱਥੇ ਮਾੜੇ ਦੀ ਫਰਿਆਦ ਨਹੀਂ, ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਉਹ ਦੇਸ਼ ਕਦੋਂ ਤਰੱਕੀ ਕਰ ਸਕਦਾ? ਮਹਾਰਾਜ ਨੇ ਕਿਹਾ ਓਏ ਆਹ ਕੀ ਹਾਲ ਬਣਾਇਆ, ਪਿੰਡਿਆਂ ਤੇ ਸਵਾਹ ਮਲੀ ਗੇਰੂਏ ਰੰਗ ਦੇ ਕੱਪੜੇ ਪੈਰਾਂ 'ਚ ਖੜਾਵਾਂ, ਓਏ ਵਧੀਆ ਜੁੱਤੀ ਪਾ ਤਿੱਲੇਦਾਰ ਖੋਲ ਦੇ ਜਟਾਵਾਂ, ਆ ਫੜ ਤੈਨੂੰ ਕੰਘਾ ਦਿੰਦੇ ਲੱਕੜ ਦਾ ਰੋਜ਼ ਕੰਘਾ ਕਰਿਆ ਕਰ ਕੇਸਾਂ ਵਿੱਚ, ਕੰਘਾ ਦੋਨੋਂ ਵਕਤ ਕਰ ਪਾਗ ਚੁਣੇ ਕਰ ਬੰਦਈ, ਚੁਣ ਚੁਣ ਕੇ ਦਸਤਾਰ ਨੂੰ ਬੰਨੀ, ਰੋਜ਼ ਕੇਸਾਂ ਨੂੰ ਖੁਸ਼ਬੂਦਾਰ ਤੇਲ ਲਾਈ, ਵਧੀਆ ਪਰਸਨੈਲਿਟੀ ਬਣਾ, ਬਾਣਾ ਪਾ ਖਾਲਸੇ ਦਾ, ਤੇਰੇ ਕਾਤਰੇ ਕਿਰਪਾਨ ਦੇਵਾਂਗੇ, ਤੇਰੇ ਤੇਲ ਕਸ਼ਾਵਾ ਹੋਏਗਾ, ਤੇਰੇ ਹੱਥ ਵਿੱਚ ਖੰਡਾ ਤੇ ਕਿਰਪਾਨ ਹੋਏਗੀ, ਤੇਰੀ ਬਾਂਹ ਦੇ ਵਿੱਚ ਕੜਾ ਹੋਏਗਾ ਗੋਲ ਆਕਾਰ ਦਾ, ਤੇਰੇ ਕੇਸਾਂ 'ਚ ਹੋਏਗਾ ਕੰਘਾ। ਇਹਨਾਂ ਕੰਕਾਰਾਂ ਦੀ ਮਹਾਨਤਾ ਨੂੰ ਸਮਝੀ। ਦੂਜੀ ਗੱਲ, ਆਪੇ ਗੁਰੂ ਨਾ ਬਣ ਬੈਠੀ ਪ੍ਰਚਲਿਤ ਕੀਤੀਆਂ ਗਈਆਂ, ਸਾਡੇ ਸਿੱਖ ਇਤਿਹਾਸ ਨੂੰ ਮਿਕਸਅਪ ਕੀਤਾ ਗਿਆ, ਵਿਗਾੜਿਆ ਗਿਆ, ਕਰਮੀ ਹਮਲੇ ਕੀਤੇ ਗਏ ਕੌਮ ਦੇ ਉੱਤੇ, ਏਡੇ ਵੱਡੇ ਜਰਨੈਲ ਦੀ ਕੁਰਬਾਨੀ ਨੂੰ ਮਿੱਟੀ ਚ ਮਿਲਾਉਣ ਦਾ ਯਤਨ ਕੀਤਾ ਗਿਆ, ਜਿਸਨੇ ਮਈ ਦੇ ਮਹੀਨੇ 'ਚ ਚੱਪੜ ਚਰੀ ਦੇ ਮੈਦਾਨ ਵਿੱਚ ਵੱਡਾ ਜੰਗ ਲੜ ਕੇ ਪਾਪੀ ਹੰਕਾਰੇ ਹੋਏ ਸੱਪ ਵਜ਼ੀਰ ਖਾਂ ਦੀ ਸ੍ਰੀ ਫੇਰ ਦਿੱਤੀ ਸੀ, ਜਿਸ ਵਜ਼ੀਰ ਖਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚੜ ਕੇ ਸ਼ਹੀਦ ਕਰ ਦਿੱਤਾ ਸੀ। ਕਲਗੀਧਰ ਪਾਤਸ਼ਾਹ ਨੇ ਖੁਲਾ ਕੇ ਜਟਾਵਾਂ ਉਹਨਾਂ 'ਚ ਅੰਮ੍ਰਿਤ ਪਾਇਆ, ਪੰਜ ਚੂਲੇ ਦੀਆਂ ਅੱਖਾਂ ਛੱਟੇ ਮਾਰੇ, ਪੰਜ ਚੂਲੇ ਨੂੰ ਬੁਲਾ ਦਿੱਤੇ, ਫਿਰ ਕਿਹਾ ਹੁਣ ਕਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰੇ ਖਾਲਸਾ ਅੱਜ ਤੱਕ ਤੂੰ ਮੇਰਾ ਹੀ ਰੂਪ ਹੈ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਦਾ ਹੁਕਰੇ ਲਿਬਾਸ, ਇਹੀ ਹੈ ਸੋਈ ਸਿੱਖ ਮੇਰਾ, ਉਹ ਸਾਹਿਬ ਨਾ ਉਸਕਾ ਚਿਹਰਾ, ਰਹਿ ਪਿਆਰੀ ਮੁਝ ਕੋ ਸਿੱਖ ਪਿਆਰਾ ਨਾ ਹੈ। ਕਲਗੀ ਵਾਲਿਆ ਤੇਰੀਆਂ ਕਰਨੀਆਂ ਕੀ, ਅੱਧਾ ਸਿੰਘ ਗੁਲਾਮੀ ਦਾ ਤੋੜ ਦਿੱਤਾ, ਇੱਕ ਹੱਥ ਵਾਲਾ ਦੂਜੇ ਤੈਗ ਲੈ ਕੇ ਸ਼ਕਤੀ ਭਗਤੀ ਨੂੰ ਇਕੱਠਿਆਂ ਜੋੜ ਦਿੱਤਾ, ਐਸੀ ਮੁਰਦਿਆਂ ਘਰਾਂ ਵਿੱਚ ਚਲ ਪਾਈ, ਜਿਹੜੀਆਂ ਬਾਦਲ ਨੂੰ ਫੜ ਕੇ ਮਰੋੜ ਦਿੱਤਾ, ਅੰਮ੍ਰਿਤ ਦੇ ਕੇ ਖੰਡੇ ਦੀ ਘਾਹ ਵਿੱਚੋਂ ਨਵੇਂ ਮੋੜ ਵਾਲੇ ਕੌਮ ਨੂੰ ਮੋੜ ਦਿੱਤਾ। ਜਿਹੜਾ ਸਾਧ ਸੀ ਧੂੰਆਂ ਬਾਲ ਕੇ ਬੈਠਾ ਸੀ, ਮਹਾਰਾਜ ਨੇ ਆਖਿਆ ਹੁਣ ਧੂੰਏ ਦੀ ਲੋੜ ਨਹੀਂ, ਬੁਝਾ ਦੇ ਜੋਤਾਂ, ਛੱਡ ਜਾ ਟਲ ਖੜਕਾਉਣ ਤੋਂ, ਲਾ ਦੇ ਦੇਵੀ ਦੇਵਤਿਆਂ ਦੇ ਕੈਲੰਡਰ, ਹੁਣ ਤਾਂ ਗੁਰ ਕੀ ਮੂਰਤ ਮਨ ਮਹਿ ਧਿਆਨ, ਸੱਚੇ ਪਾਤਸ਼ਾਹ ਦੀ ਤਸਵੀਰ ਨੂੰ, ਸ਼ਬਦ ਗੁਰੂ ਨੂੰ ਆਪਣਾ ਬਣਾ ਕੇ ਆਪਣੇ ਮਨ ਚ ਵਸਾ ਕੇ ਚੜ ਜਾ ਪੰਜਾਬ ਵੱਲ। ਮਹਾਰਾਜ ਨੇ ਉਹ ਖੰਡਾ ਵੀ ਦੇ ਦਿੱਤਾ ਇਹਨੂੰ ਜਿਹਦੇ ਨਾਲ ਅੰਮ੍ਰਿਤ ਛਕਾਇਆ ਸੀ। ਫਿਰ ਅਸੀਂ ਸੁਖਬੀਰ ਸਿੰਘ ਜੀ ਕਹਿੰਦੇ ਸਿੰਘਾਂ ਨੇ ਖੰਡਾ ਖੋਲਿਆ ਬੰਦਾ ਸਿੰਘ ਕੋਲ, ਇਹਨੇ ਮਹਾਰਾਜ ਕੋਲ ਸ਼ਿਕਾਇਤ ਕੀਤੀ। ਸੱਚੇ ਪਾਤਸ਼ਾਹ ਮੁਸਕਰਾ ਕੇ ਕਹਿਣ ਲੱਗੇ, ਠੀਕ ਹੈ ਬੰਦਾ ਸਿੰਘ, ਇਹ ਖੰਡਾ ਤੇਰੀ ਮਲਕੀਅਤ ਨਹੀਂ, ਇਹ ਸਮੁੱਚੀ ਕੌਮ ਦੀ ਮਲਕੀਅਤ ਹੈ, ਤੇਰੀ ਨਿੱਜੀ ਪ੍ਰਾਪਰਟੀ ਨਹੀਂ। ਮੈਂ ਖੁਸ਼ ਹਾਂ ਇਸ ਗੱਲ ਤੋਂ ਕਿ ਕੌਮ ਜਾਗ ਪਈ ਆ ਔਰ ਆਪਣੇ ਹੱਕਾਂ ਨੂੰ ਸਮਝਣ ਲੱਗ। ਮਹਾਰਾਜ ਨੇ ਪੰਜ ਤੀਰ ਦਿੱਤੇ, ਆਹ ਤੀਰ ਉਦੋਂ ਚਲਾਈ ਜਦੋਂ ਅੱਤ ਦੀ ਬਲਤਾ ਤੇਰੇ ਤੇ ਆ ਜਾਏ, ਝੰਡਾ ਨਿਸ਼ਾਨ ਨਿਗਾਰਾ ਮੋਹਰ ਵਰ ਕੇ ਚਿੱਠੀਆਂ ਦੇ ਕੇ ਕਿਹਾ, ਤੂੰ ਸਾਡਾ ਸਾਜਿਆ ਹੋਇਆ ਜਰਨੈਲ ਹੈ ਪਰ ਪੰਥ ਦਾ ਗੁਰੂ ਨਹੀਂ, ਇਸ ਭੁਲੇਖੇ ਵਿੱਚ ਨਾ ਜਾਈ, ਅਸੀਂ ਆਪਣੇ ਅਧੂਰੇ ਰਹਿੰਦੇ ਕਾਰਜ ਤੈਨੂੰ ਸੌਂਪਦੇ ਹਾਂ। ਜਾਈ ਸਲੋਰੇ ਜਿਹੜਾ ਪੀਰ ਬਾਬਾ ਬੁੱਧੂ ਸ਼ਾਹ ਦਾ ਨਗਰ, ਜਿਹਨੇ ਤਿੰਨ ਪੁੱਤ ਸਾਡੀ ਖਾਤਰ, ਆਪਣਾ ਆਪਾ, ਆਪਣਾ ਪਿਤਾ, ਆਪਣਾ ਘਰ ਬਾਰ ਸਭ ਕੁਝ ਲਟਾ ਲਿਆ, ਪਰ ਸਾਨੂੰ ਅਫਸੋਸ ਅਸੀਂ ਉਹਦਾ ਕਰਜ਼ਾ ਨਹੀਂ ਲਾ ਸਕੇ, ਉਹਦਾ ਕਰਜ਼ਾ ਲਾਉਣ ਤੈਨੂੰ ਭੇਜ ਰਹੇ ਹਾਂ। ਦੂਜੀ ਗੱਲ, ਜਾਈ ਸਮਾਣੇ ਜਿੱਥੇ ਝੂਠੀਆਂ ਕਸਮਾਂ ਖਾਉਣ ਵਾਲਾ ਅਲੀ ਹੁਸੈਨ ਰਹਿੰਦਾ, ਜਿਹਨੇ ਕਿਹਾ ਸੀ ਕੁਰਾਨੇ ਪਾਕ ਦੀ ਕਸਮ ਕਿਲ੍ਹਾ ਛੱਡ ਜਾਓ ਤੁਹਾਡਾ ਪਿੱਛਾ ਨਹੀਂ ਕਰਾਂਗੇ, ਪਰ ਉਹਨਾਂ ਨੇ ਕਸਮਾਂ ਤੋੜ ਕੇ ਪਿੱਛਾ ਕੀਤਾ। ਮਹਾਰਾਜ ਕਹਿੰਦੇ ਨੇ ਜ਼ਹਰਨਾਮੇ 'ਚ ਔਰੰਗਜ਼ੇਬ ਨੂੰ, ਮਰਾ ਏਤਵਾਰ ਈ ਕਸਮੇ ਨੀਸਤ ਕਿ ਇੱਜ਼ਤ ਗਵਾਹ ਯਜਦ ਅਕੀਸਤ, ਮੈਂ ਹੁਣ ਤੇਰੀਆਂ ਕਿਹੜੀਆਂ ਕਸਮਾਂ ਦਾ ਇਤਵਾਰ ਕਰਾਂ, ਤੇਰੇ ਜਰਨੈਲ ਕੁਰਾਨੇ ਪਾਕ ਦੀਆਂ ਝੂਠੀਆਂ ਕਸਮਾਂ ਖਾ ਕੇ ਮੁੱਕਰ ਚੁੱਕੇ ਨੇ,
ਮਹਾਰਾਜ ਜ਼ਫਰਨਾਮੇ ਚ ਪਹਿਲਾ ਸ਼ੇਰ ਲਿਖਦੇ ਨੇ, ਕਮਾਲੇ ਕਰਾਮਾਤ ਕਾਇਮ ਕਰੀਮ ਰਾਜਾ ਦਕਸ਼ਨਾ ਚੁੱਕ ਰਹਾ ਕੁਲ ਰਹੀਮ। ਔਰੰਗਜ਼ੇਬ, ਮੈਂ ਫਾਰਸੀ ਦੇ ਇਹਨਾਂ 112 ਸ਼ੇਰਾਂ ਦੇ ਪੱਤਰ ਨੂੰ ਉਸ ਕਮਾਲ ਦੀਆਂ ਕਰਾਮਾਤਾਂ ਰੱਖਣ ਵਾਲੇ ਅਕਾਲ ਪੁਰਖ ਦਾ ਨਾਮ ਲੈ ਕੇ ਪ੍ਰਾਰੰਭ ਕਰਨ ਜਾ ਰਿਹਾ ਹਾਂ। ਮਹਾਰਾਜ ਕਹਿੰਦੇ ਨੇ ਉਹ 40 ਪੁਖਰ ਭਾਣੇ ਚਮਕੌਰ ਦੀ ਗਲੀ ਵਿੱਚ ਕੀ ਕਰਦੇ ਜਿਨ੍ਹਾਂ ਉੱਤੇ 10 ਲੱਖ ਅਚਨਚੇਤ ਵੈਰੀ ਟੁੱਟ ਕੇ ਆ ਪਿਆ। ਇੱਥੇ ਇੱਕ ਵਾਰ ਮੈਨੂੰ ਇੱਕ ਕਾਮਰੇਡ ਬੰਦੇ ਨੇ ਸਵਾਲ ਕੀਤਾ ਕਿ 10 ਲੱਖ ਕਿਵੇਂ, ਕਿੱਥੇ ਲਿਖਿਆ ਗਿਣਤੀ? ਇਹ ਕਿਸੇ ਹੋਰ ਨੇ ਨਹੀਂ ਲਿਖਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਲਿਖਦੇ ਨੇ, ਗੁਰ ਸਿੰਘ ਜੈਕਾਰ ਕੁਨਦ ਚਹਰ ਨਰ ਕੇ 10 ਲੱਖ ਬਰਾਇਤ ਬਰੋ ਬੇਖਬਰ। ਉਹ ਭੁੱਖਣ ਪਾਣੀ ਚਾਲੀ ਕੀ ਕਰਦੇ, ਵਟ ਕੈਨ 40 ਹੰਗਰੀ ਮੈਨ ਵੈਨ ਸਡਨਲੀ 10 ਲੱਖ ਸਟਰੋਂਗ ਐਨਮੀ ਪਾਂਸੇ ਸਪਾਂ ਦਮ। ਉਹ 40 ਭੁੱਖਣ ਪਾਣੀ ਕੀ ਕਰਦੇ ਜਿਨ੍ਹਾਂ ਉੱਤੇ ਅਚਨਚੇ 10 ਲੱਖ ਜ਼ਬਰਦਸਤ ਦੁਸ਼ਮਣ ਨੇ ਹੱਲਾ ਬੋਲ ਦਿੱਤਾ। ਪਰ ਲਾਸਟ ਵਿੱਚ ਜਾ ਕੇ ਲਿਖਦੇ ਨੇ, ਜਹਾਂ ਸ਼ੁੱਧ ਕੇ ਬਚ ਗਾ ਬਈ, ਜਹਾਂ ਸ਼ੁੱਧ ਕੇ ਬਚ ਗਾ ਕੁਛ ਤਾਂ ਚਾਰ ਬਾਕੀ ਬੇਮਾਦਸਤ ਬੇਚੀ ਮਹਿਮਾਰ। ਕੀ ਹੋਇਆ, ਤੂੰ ਧੋਖੇ ਨਾਲ ਮੇਰੇ 4 ਬੱਚੇ ਮਾਰ ਦਿੱਤੇ ਨੇ। ਵਟ ਹੈਪਨ, ਯੂ ਹੈਵ ਕਿਲਡ ਮਾਈ 4 ਚਿਲਡਰਨ ਐਜ ਮਾਈ ਸੰਸ ਔਰ ਦਾ ਕੁਆਇਟ ਸਨੇਕ ਐਂਡ ਦਾ ਹਾਰਨ ਆਫ ਦਾ ਮਾਈ ਖਾਲਸਾ ਸੁਪਰੀਮ ਕਮਾਂਡ। ਅਜੇ ਕੁੰਡਲੀਆਂ ਨਾ ਖਾਲਸਾ ਬੈਠੇ ਸਮਾਣਾ ਜਲਾਦਾ